ਅੱਜ ਸ਼ਾਲੀ ਭੁੱਖ ਲੱਗੀ, ਅੱਜ ਮਰੂਦ ਵੀ ਇੱਕੋ ਲੱਭਿਆ। ਹੁਣ ਮਰੂਦ ਖਾਵਾਂ ਇੱਕ ਕੁ ਜਰਦਾ ਲਾਵਾਂ, ਸਮਝ ਨਹੀਂ ਆਉਂਦੀ। ਇੱਕ ਸ਼ਾਲੀ ਠੰਡ ਦੇ ਉੱਤੋਂ ਸਰੀਰ ਵੀ ਟੁੱਟਿਆ ਪਿਆ। ਬਹਿ ਅਮਲੀਆ, ਐਵੇਂ ਕਿਤੇ ਆਪਾਂ ਤੁਰਨਾ ਜਾਈਏ। ਮੂੰਹ ਚਾਹੀਦੀ ਗੱਲ ਨਾ ਆਈ, ਇੱਕ ਬੁੜੀ ਜਰਦੇ ਦੀ ਲੈ ਆਈ। ਚਾਚਾ ਝੋੜਾ ਦੁਖੀ ਆ ਬੈਠਾ ਏ। ਦੁਖੀ ਤੇ ਆਉਣਾ ਹੀ ਆ, ਕੀ ਹੋਇਆ ਈ? ਆ ਪੰਜਾਬ ਦੀ ਜਵਾਨੀ ਗੱਲਦੀ ਜਾਂਦੀ ਨਸ਼ੇ ਖਾ ਖਾ। ਉਹ ਚਾਚਾ ਪੁਰਾਣੇ ਬਜ਼ੁਰਗਾਂ ਦੀ ਖੁਰਾਕ ਆ। ਓਏ ਉਹ ਨਸ਼ੇ ਵੀ ਨਹੀਂ ਰਹਿ ਗਏ, ਹੁਣ ਆ ਗਈ ਚਿੱਟਾ ਸਮੈਕ। ਓਏ ਕੀ ਹੁੰਦਾ ਏ? ਪਤਾ ਨਹੀਂ ਕੀ ਹੂ ਇਹਨੂੰ, ਨਾ ਪੀ ਕੇ 2 ਘੰਟੇ ਨਸ਼ਾ ਰਹਿੰਦਾ ਈ ਤੇ ਬਚ ਫੇਰ ਕੰਮ ਵੀ ਨਹੀਂ ਕੋਈ ਕਰਦੇ, ਸਾਰੀ ਦਿਹਾੜੀ ਸੁੱਤੇ ਰਹਿੰਦੇ ਕੰਜਰ। ਸਾਡੇ ਵੇਲੇ ਨਸ਼ੇ ਹੁੰਦੇ ਫੀਮ ਪੋਸ ਦੇ, ਜਿੰਨਾ ਖਾਂਦੇ ਉਹਨਾਂ ਕੰਮ ਕਰਦੇ ਸੀ। ਓਏ ਉਹ ਤੇਰੀ ਗੱਲ ਤੇ ਸਹੀ ਅਮਲੀਆ, ਪਰ ਕੀ ਕਰੀਏ ਹੁਣ? ਇੱਕ ਮੁੱਦਾ ਪਾਣੀਆਂ ਦਾ, ਦੂਜਾ ਨਸ਼ੇ ਦਾ। ਤੈਨੂੰ ਪਤਾ ਚਾਚਾ ਅੱਜ ਕੱਲ ਉਹ ਪੰਜਾਬ ਦੇ ਵਿੱਚ ਨਾ ਰੇਸ ਲੱਗੀ ਪਈ 2 ਚੀਜ਼ਾਂ ਦੀ। ਅੱਛਾ ਹਾਂ, ਇੱਕ ਤੇ ਪਾਣੀ ਇੱਥੇ ਬੈਠੇ ਰਹੀਦਾ, ਉਹ ਇੱਕ ਤੇ ਪਾਣੀ ਤੇ ਦੂਜੀ ਪੰਜਾਬ ਦੀ ਜਵਾਨੀ। ਉਹ ਆਪਸ ਵਿੱਚ ਕੰਪੀਟੀਸ਼ਨ ਹੋ ਰਿਹਾ ਵੀ ਕੱਲ ਪਹਿਲਾਂ ਕਿਹੜੀ ਮੁੱਕੂਗੀ, ਪਤਾ ਤੈਨੂੰ ਕੁਛ? ਜੇ ਤੈਨੂੰ ਪਤਾ ਹੁੰਦਾ ਤੇ ਫਿਰ ਤੂੰ ਵੀ ਮੇਰੇ ਮੂੰਹ ਐਵੇਂ ਬੈਠਾ ਹੋਣਾ ਸੀ। ਅੱਜ ਫਿਰ ਪਾਣੀ ਮੋੜੀ ਜਾਂਦਾ, ਅੱਜ ਨਹੀਂ ਵੱਜਦਾ। ਪਾਣੀ ਜਿਹਨੂੰ ਪੁੱਛ ਕੇ ਮੋੜਿਆ ਯਾਰ, ਸਾਡੀ ਵਾਰੀ ਹੈ ਪਾਣੀ ਦੀ। ਪਿਓ ਨੂੰ ਬੰਨ ਗਿਆ ਜਿਵੇਂ ਵੱਡੇ, ਐਵੇਂ ਕਿਵੇਂ ਬੰਨ ਗਿਆ? ਹੈ ਵਾਰੀ ਸਾਡੀ ਪਾਣੀ ਦੀ। ਅੱਜ ਲੜਾਈ ਉਹੀ ਲੈਂਦੇ, ਇੱਕ ਬੰਨ ਗਾ ਅਲੱਗ ਲੈਂਦੇ। ਅਮਲੀਆ ਚੱਲੀਏ, ਮੀਂਹ ਵੱਡਾ ਆ ਗਿਆ ਜੀ। ਚੱਲ ਪਰ ਅੱਜ ਬਣਾ ਲਿਆ ਇਹਨੂੰ, ਲੈ ਜਾ ਲੈ ਜਾ ਇਹਨੂੰ ਪਰ ਲੜਨਗੇ। ਮੈਂ ਵੱਢ ਦੇਣਾ ਸੀ ਐਡੀ ਸਾਰੀ ਉਮਰ ਦੀ ਦੁਸ਼ਮਣੀ, ਸਾਡੀ ਨਿਬੜ ਜਾਣਾ ਇਹ ਕੰਮ। ਸਾਡੀ ਦੁਸ਼ਮਣੀ ਤੁਹਾਡੀ ਨਾਲ ਇਹ ਨਿੱਕੀ ਨਿੱਕੀ ਗੱਲ ਤਾਂ ਰੌਲੇ ਪਾਈ ਰੱਖਦੇ, ਹੁਣ ਪਾਣੀ ਅਸੀਂ ਲਾਉਣਾ ਸੀ, ਸਾਡੀ ਵਾਰੀ ਨਹੀਂ। ਉਹਨੇ ਨਹੀਂ ਐਵੇਂ ਠੰਡਾਓ। ਨਹੀਂ ਚਾਚਾ ਅੱਜ ਨੂੰ ਕੰਮ ਨਿਬੜ ਜਾਣ ਦੇਣਾ, ਤੁਸੀਂ ਛੜਾ ਦਾ ਲੈ ਕੇ ਯਾਰ। ਅਸੀਂ ਤਾਂ ਆਪ ਆਣੇ ਕੀ ਲੜਕ ਲੈਣਾ, ਚਲੋ ਨਹੀਂ ਲੈਣੀ ਚਲੋ ਚਾਚਾ, ਜਦੋਂ ਸ਼ੇਕ ਨਾ ਖੜੇ ਅਗਲਾ ਬੰਦਾ ਹੋਣਾ ਪੈਂਦਾ। ਛੱਡ ਯਾਰ ਮੇਰੇ ਦਾ ਪਾਣੀ ਵਧਾਵਾਂ। ਓਏ ਅਮਲੀਆ ਫੜ ਮੁੰਡੇ ਨੂੰ ਸਾਂਭ ਯਾਰ ਨੂੰ। ਲੜਿਆ ਕਰੋ, ਨਹੀਂ ਨਹੀਂ ਪਾਓ ਜਾਫੀਆਂ।